ਜੀ ਸੋਹਣਿਓ, ਕੱਦੂ ਵਾਲੀ ਹੈਰੋਂ 'ਤੇ ਸ਼ੋਰਟ ਆ ਇੱਕ ਹੈਰੋਂ, ਮੇਰੀ ਵੀ ਮਾੜੀ ਹੈ ਐਤਕੀ, ਮੈਂ ਬਦਲਣੀ ਸੀ ਪਰ ਮੈਂ ਤੰਗ ਸੀ ਪੈਸਿਆਂ ਤੋਂ, ਮੈਂ ਬਦਲ ਨਹੀਂ ਪਾਇਆ, ਉਹਨਾਂ ਬਜਟ ਨਹੀਂ ਸੀ ਮੇਰੇ ਕੋਲ। ਫੈਕਟ ਕੀ ਆ ਕਿ ਕੱਦੂ ਵਾਲੀ ਹੈਰੋਂ ਦਾ ਇੱਕ ਖਾਸ ਧਿਆਨ ਰੱਖਣਾ, ਕਦੇ ਵੀ ਜਦੋਂ ਟਰੈਕਟਰ ਆਪਾਂ ਖੜਾਉਂਦੇ ਹਾਂ ਨਾ, ਖੜਾਓ ਜਦੋਂ ਟਰੈਕਟਰ ਖੜਾ, ਲਿਫਟ ਚੱਕ ਕੇ ਖੜਾਓ, ਇਹਨੂੰ ਪਾਣੀ 'ਚ ਡੋਬ ਕੇ ਨਹੀਂ ਖੜਾਉਣਾ। ਜਦੋਂ ਟਰੈਕਟਰ ਗੜੂਗਾ ਇਹਦੇ ਉਦੋਂ ਗਾਰਾ ਜਾਂ ਪਾਣੀ ਪਊਗਾ, ਅਦਰਵਾਈਜ਼ ਕਦੇ ਚੱਲਦੀ ਚੇਚ ਗਾਰਾ ਪਾਣੀ ਨਹੀਂ ਪੈਂਦਾ। ਪਲੱਸ ਜਦੋਂ ਕੰਮ ਨਿਬੜ ਗਿਆ, ਕੱਦੂ ਹੋ ਗਿਆ, ਧੁਆ ਕੇ ਉਦੋਂ ਇਹਨੂੰ ਗਰੀਸ ਕਰਾ ਕੇ ਖੜਾਓ, ਨਾ ਕਿ ਇਹਨੂੰ ਪਹਿਲਾਂ ਗਰੀਸ ਕਰਾਓ। ਇੱਕ ਇਹੋ ਜਿਹਾ ਸੰਦ ਆ ਜਿਹੜਾ ਬਹੁਤ ਬਹੁਤ ਜ਼ਿਮੀਂਦਾਰਾਂ ਦੇ ਪੈਸੇ ਲਵਾਉਂਦਾ, ਹਰੇਕ ਸਾਲ ਕਈਆਂ ਦੇ ਸਾਈਜ਼ ਸੂਜ਼ ਖਰਾਬ ਹੋ ਜਾਂਦੇ ਨੇ, ਤਿੰਨ ਤਿੰਨ ਚਾਰ ਚਾਰ ਹਜ਼ਾਰ ਲਵਾਉਂਦਾ। ਸੋ ਖੇਤੀ 'ਚ ਬੜੇ ਰੀਜ਼ਨੇਬਲ ਕਮਾਈ ਆ, ਬੜੇ ਧਿਆਨਪੂਰਵਕ ਚੱਲੀਏ, ਹੈਰੋਂ ਵਧੀਆ ਲਓ ਹਮੇਸ਼ਾ, ਜਿਹੜੀ 5-10 ਸਾਲ ਤੁਹਾਡੇ ਕੋਲ ਲਾਵੇ, ਜਿਹਦੇ ਸਾਈਜ਼ ਬੈਰਿੰਗ ਕਦੇ ਖਰਾਬ ਨਾ ਸੀਲਾਂ ਹੋਣ। ਇਹਨੂੰ ਬਚਾਉਣਾ ਬਸ ਪਾਣੀ 'ਚ ਡੁਬੋ ਕੇ ਨਾ ਇਹਨੂੰ ਖੜਾਓ, ਲਿਫਟ ਚੱਕ ਕੇ ਖੜਾਓ, ਅਤੇ ਕੰਮ ਨਿਬੜੇ ਤੋਂ ਗਰੀਸ ਕਰਾ ਕੇ ਇਹਨੂੰ ਖੜਾ।